से सटे गांव दरिया मूसा को लगते रावी दरिया में नहा रहे तीन युवकों का पानी का बहाव तेज होने की वजह से दरिया में डूबने का मामला सामने आया है, जिसमें दो युवकों को तो मौके पर मौजूद लोगों द्वारा बचा लिया गया, लेकिन एक युवक देर रात तक नहीं मिला। दरिया मूसा छपाल के तिने मुड़े नहा रहे थे। पहला ये मेला वेखण आए इतने सनिया सनी वेले सन्ना बाबे जगह उ मेला वेखना है। बाद इतने नहाँ लग पे छपड़ते दरिया मूसा, इतने बेड़ा भी चलता। जो ये तिने मुड़े डुबन लगे तो दोवे मुड़ियां जेडे बेड़ा चलाउंदे तारू मुड़े उन्होंने अपनी पिंड के होर जवानों की हेल्प नाल बाहर कढ़ लिया। ये तीसरा जिहड़ा ये अजे तक नहीं लभा, इहदी बहुत भाल कीती उन्होंने। ये हूँ इन्हों लभन गोताखोर मंगाए ने जोड़े अजे तक यदि भाल कर रहे हैं, अजे तक ये लभा नहीं गा। यद नाँ सुखनप्रीत सिंह सन ऑफ कुलदीप सिंह वासी थोबा की भाई, अजे तक भाल कर रहे हैं पर लभा नहीं गा। ਕੋਈ ਕੀ ਨਾਂ ਤੁਹਾਡਾ? ਮੇਰਾ ਨਾਂ ਕੁਲਦੀਪ ਸਿੰਘ। ਤੇ ਕੀ ਗੱਲ ਹੋਈ ਜੀ? ਕੀ ਮੁੰਡੇ ਦਾ ਨਾਂ ਕੀ? ਇਹ ਸੁਖਨਪ੍ਰੀਤ ਨਾਂ ਆ ਮੁੰਡੇ ਦਾ। ਤੇ ਕੀ ਗੱਲ ਹੋਈ ਜੀ? ਇਹ ਗੱਲ ਆ ਜੀ, ਉੱਥੇ ਮੱਥਾ ਟੇਕ ਕੇ ਆਏ ਆ, ਆਉਂਦਾ ਜਦੋਂ ਇਹਨਾਂ ਮੇਲਾ ਵੇਖਿਆ ਕਿਤੇ ਨਹਾਉਣ ਨੂੰ ਲਾਪੇ, ਇਹ ਜਦੋਂ ਠਾਂ ਡੁੱਬ ਗਿਆ ਇਸ ਥੋੜ੍ਹੇ ਜਿਹੇ ਸਰੀਰ ਭਰਾ ਭਾਰੇ ਦਾ ਸੀ, ਨਾਲ ਇਹਦੇ ਦੋ ਮੁੰਡੇ ਸੀ। ਜਦੋਂ ਮੈਨੂੰ ਪਤਾ ਲੱਗਾ ਉਹ ਡੇ ਸੀ, ਮਤਲਬ ਕਿ ਉਹਨੂੰ ਥੋੜ੍ਹਾ ਜਿਹਾ ਤਾਂ ਕਰਦਾ ਇਹਦਾ ਸਰੀਰ ਭਾਰਾ ਸੀ, ਉਹਨਾਂ ਦੇ ਵੀ ਕਿਤੇ ਪਾਣੀ ਪੂਣੀ ਪੈ ਗਿਆ, ਉਹ ਹੁਣੇ ਹਸਪਤਾਲ ਦਾਖਲ ਮਤਲਬ ਉਹਨਾਂ ਕਰਾਤਾ ਕਰਾਤਾ ਅਤੇ ਇਹ ਮਤਲਬ ਵੀ ਉੱਥੇ ਇਹਨੂੰ ਫਿਰ ਦੂਜਿਆਂ ਮੁੰਡਿਆਂ ਨੇ ਭੱਜ ਕੇ ਜਿਉਂ ਫੜਿਆ, ਉੱਥੇ ਅਸੀਂ ਥਾਂ ਨੀਵਾਂ ਨੀਵਾਂ ਅਤੇ ਇਹ ਮਤਲਬ ਵੀ ਥਾਂ ਉੱਥੇ ਡੁੱਬ ਗਿਆ ਗਾ ਸਾਨੂੰ। ਮੁੜ ਕੇ ਉਸੇ ਵੇਲੇ ਪੁਲਿਸ ਵੀ ਆਈ, ਹੁਣ ਟੋਭੇ ਗਏ ਆ ਅਤੇ ਆਹ ਗੱਲ ਦਰੀਏ ਮੇਲਾ ਹੈ ਕਿਤੇ ਕੋਈ ਜਗ੍ਹਾ ਹੈ? ਹਾਂਜੀ ਜਗ੍ਹਾ 'ਤੇ ਮੇਲਾ? ਹਾਂਜੀ ਹਾਂਜੀ ਜਗ੍ਹਾ 'ਤੇ ਮੇਲਾ ਹੈ, ਹਰ ਸਾਲ ਮਨਾਇਆ ਜਾਂਦਾ। ਦਰਿਆ 'ਚ ਨਹਾਉਣ ਵਾਸਤੇ ਗਏ? ਨਹੀਂ ਟੇਕਣ ਮੱਥਾ ਗਏ। ਅੱਛਾ ਜੀ। ਟੇਕਣ ਮੱਥਾ ਗਏ ਅਤੇ ਮਤਲਬ ਵੀ ਉੱਥੋਂ ਆਉਂਦਿਆਂ ਨਹਾਉਣ ਲੱਗ ਪਏ ਤਿੰਨੇ ਮੁੰਡੇ, ਨਹਾਉਣ ਜਿਉਂ ਲੱਗ ਪਏ ਅਤੇ ਇਹਦਾ ਸਰੀਰ ਭਾਰਾ ਸੀ ਤਾਂ ਦੂਜਿਆਂ ਨੂੰ ਤਾਂ ਤੂੰ ਕਰਦਾ ਰਿਹਾ ਨਾ ਜਦੋਂ, ਅਤੇ ਉਹ ਮਤਲਬ ਵੀ ਠਾਂ ਇਹ ਮਤਲਬ ਠਾਂ ਡੁੱਬ ਗਿਆ, ਇਹਨੂੰ ਤਾਂ ਚੁੱਕਦੇ ਰਹੇ ਆ ਅਤੇ ਇਹ ਉੱਥੇ ਪਤਾ ਨਹੀਂ ਜਦੋਂ ਇਹਦਾ ਪੈਰ ਪੂਰ ਤਿਲਕ ਗਿਆ ਇਹ ਥੱਲੇ ਠਾਂ ਦਾ ਠਾਂ ਚੱਲ ਗਿਆ। ਮੈਰਿਜ ਹੋਈ? ਨਾ ਨਾ ਮੈਰਿਜ ਨਹੀਂ ਹੋਈ। ਇਹ ਹੁਣ ਮਤਲਬ ਵੀ ਆ ਦੂਜਾ ਹੈਗਾ ਸਾਰਾ 19 ਸਾਲਾਂ ਦਾ, ਹੁਣ ਸਾਲ 1.5 ਸਾਲ ਮਲੇਸ਼ੀਆ ਲਾ ਕੇ ਆ, ਫਿਰ ਹੁਣ ਕਾਗਜ਼ ਬਣਾ ਕੇ ਅਤੇ ਚਾਰਾ ਭੱਜਾ ਕੇ।